Hello students, you all are most welcome in your own YouTube channel Preparation with RJ. Our today video topic is from modern age. The writer name is F.R. LEAVIS. Before starting this video, I wanted to say something that kindly subscribe, share and comment. Also like on this video if you like this video. Let's start F.R. LEAVIS. Full name of F.R. LEAVIS, Frank Raymond LEAVIS. He was a modern critic ਹਾਈਲੀ ਇਨਫਲੂਐਂਸਡ ਬਾਈ ਟੀ.ਐਸ. ਈਲੀਅਟ। ਹਾਂਜੀ, ਜੋ F.R. ਲੀਵਿਸ ਨੇ ਕਾफ़ी ज़्यादा ਇਨਫਲੂਐਂਸਡ ਹੋਏ ਨੇ ਟੀ.ਐਸ. ਈਲੀਅਟ ਤੋਂ। ਕੈਟੇਗਰੀ ਆਫ ਕ੍ਰਿਟਿਸਿਜ਼ਮ ontological ਕ੍ਰਿਟਿਸਿਜ਼ਮ। ਇਹਨਾਂ ਦੀ ਕ੍ਰਿਟਿਸਿਜ਼ਮ ਦੀ ਜੋ ਕੈਟੇਗਰੀ ਹੈ ਉਸਦਾ ਨਾਮ ਹੈਗਾ, ਤਾਂ ਸਮਟਾਈਮ ਪੇਪਰ ਦੇ ਵਿੱਚ ਆ ਸਕਦਾ, ਜ਼ਰੂਰ ਰਿਮੈਂਬਰ ਰੱਖਣਾ। ਇੰਗਲਿਸ਼ ਲਿਟਰੇਰੀ ਕ੍ਰਿਟਿਕ, ਬਰਥ ਐਂਡ ਡੈਥ ਇਨ ਸੇਮ ਪਲੇਸ UK। ਹਾਂਜੀ, ਸਾਰੇ ਰਾਈਟਰਸ ਨੇ ਜੋ ਉਹਨਾਂ ਦੇ ਬਰਥ ਔਰ ਡੈਥ ਜੋ ਲਰਨ ਕਰਨੀ ਕੋਈ ਜ਼ਿਆਦਾ ਜ਼ਰੂਰੀ ਨਹੀਂ ਹੈ, ਸਿਰਫ ਜੋ ਆਪਣੇ ਮੇਜਰ ਰਾਈਟਰ ਨੇ ਉਹਨਾਂ ਦੀ ਬਰਥ ਡੇਟ ਔਰ ਬਰਥ ਪਲੇਸ ਔਰ ਡੈਥ ਪਲੇਸ ਜ਼ਰੂਰ ਯਾਦ ਕਰੋ, ਕਿਉਂਕਿ ਐਗਜ਼ਾਮੀਨਰ ਹੈ ਜੋ ਤੁਹਾਡੇ ਕੁਐਸਚਨ ਇਹਨਾਂ ਦੇ ਵਿੱਚ ਵੀ ਸੈੱਟ ਕਰਦਾ, ਲਾਈਕ ਟੀ.ਐਸ. ਈਲੀਅਟ, ਵਿਰਜੀਨੀਆ ਵੂਲਫ, ਸ਼ੇਕਸਪੀਅਰ, ਵਰਡਸਵਰਥ, S.T. ਕੁਲਰਿਜ, ਸਵਿਫਟ, ਜੋਨਾਥਨ ਸਵਿਫਟ, ਜੌਨ ਕੀਟਸ, ਜੌਨ ਮਿਲਟਨ, ਸੋ ਔਨ। ਕਾफ़ी जो मेजर राइटर ने इन्हों के वर्क जरूर डेथ और बर्थ प्लेस जरूर याद करो, इन्हों क्वेश्चन जरूर आता है। हाँ जी, मूव टू नैक्सट। न्यू बीयरिंग्स इन इंग्लिश पोइट्री, पब्लिश्ड इन 1932। इन दिस बुक लीविस डील्स विद अचीवमेंट ऑफ मॉडर्न पोइट्री। हाँ जी, इस दे विच F.R. लेविस ने अचीवमेंट दसी मॉडर्न पोइट्री की। ਇਸ ਵਿੱਚ ਸਪੈਸ਼ਲੀ ਉਹਨਾਂ ਨੇ ਕੁਝ ਜੋ ਰਾਈਟਰਸ ਨੇ ਉਸ ਨੂੰ ਪ੍ਰੇਜ਼ ਕੀਤਾ ਹੈ। ਤੁਹਾਨੂੰ ਇਹ ਰਾਈਟਰਸ ਦੇ ਨਾਮ ਜ਼ਰੂਰ ਯਾਦ ਕਰਨੇ ਪੈਣਗੇ, ਇੰਪੋਰਟੈਂਟ ਹੈ। ਐਗਜ਼ਾਮੀਨਰ ਪੇਪਰ ਦੇ ਵਿੱਚ ਸੈੱਟ ਕਰ ਸਕਦਾ ਹੈ ਕਿ ਇਹਨਾਂ ਦੇ ਵਿੱਚੋਂ ਜੋ 4 ਰਾਈਟਰ ਨੇ ਇਹਨਾਂ ਦੇ ਨਾਮ ਹੋ ਸਕਦੇ ਨੇ, 4 ਦੇ ਵਿੱਚੋਂ 3 ਦੇ ਨਾਮ ਹੋ ਸਕਦੇ ਨੇ, ਇੱਕ ਅਨਦਰ ਰਾਈਟਰ ਦਾ ਨੇਮ ਹੋ ਸਕਦਾ ਹੈ, ਅਤੇ ਪੇਪਰ ਦੇ ਵਿੱਚ ਕੁਐਸਚਨ ਸੈੱਟ ਹੋ ਸਕਦਾ ਹੈ ਕਿ ਇਹਨਾਂ ਦੇ ਵਿੱਚੋਂ ਜੋ ਨਿਊ ਬੀਅਰਿੰਗਸ ਇਨ ਇੰਗਲਿਸ਼ ਪੋਇਟਰੀ ਆ, F.R. ਲੀਵਿਸ ਦਾ ਵਰਕ ਆ, ਉਸ ਦੇ ਵਿੱਚ ਕਿਸ ਰਾਈਟਰ ਦੀ ਪ੍ਰੇਜ਼ ਨਹੀਂ ਕੀਤੀ, ਜਾਂ ਇਹਨਾਂ 4 ਚੋਂ ਇੱਕ ਰਾਈਟਰ ਦਾ ਨਾਮ ਹੋ ਸਕਦਾ, ਅਨਦਰ ਬਾਕੀ 3 ਹੋਰ ਹੋ ਸਕਦੇ ਨੇ, ਤਾਂ ਪੁੱਛ ਸਕਦੇ ਇਹਨਾਂ ਵਿੱਚੋਂ ਕਿਹੜਾ ਨਿਊ ਬੀਅਰਿੰਗਸ ਇਨ ਇੰਗਲਿਸ਼ ਪੋਇਟਰੀ ਦੇ ਵਿੱਚ ਪ੍ਰੇਜ਼ ਕੀਤੀ ਹੋਈ ਆ। ਤਾਂ ਤੁਹਾਨੂੰ ਇਹਨਾਂ ਦੇ ਨਾਮ ਜ਼ਰੂਰ ਯਾਦ ਕਰਨੇ ਪੈਣਗੇ। ਹਾਂਜੀ, ਫਸਟ ਨੇਮ ਹੈਗਾ G.M. ਹੌਕਿੰਸ, ਜੋ ਕਿ ਇੱਕ ਰੈਵੋਲੂਸ਼ਨਰੀ ਸੀ। W.B. ਯੀਟਸ, ਜੋ ਤੁਹਾਡੇ ਸਿਲੇਬਸ ਦੇ ਵਿੱਚ ਲੱਗੇ ਹੋਏ ਨੇ ਮਾਡਰਨ ਪੀਰੀਅਡ ਦੇ ਵਿੱਚ। ਨੈਕਸਟ ਹੈ T.S. ਈਲੀਅਟ, ਮਾਡਰਨ ਪੀਰੀਅਡ ਦੇ ਵਿੱਚ ਰਾਈਟਰ ਨੇ, ਵੀ ਤੁਹਾਡੇ ਸਿਲੇਬਸ ਦੇ ਵਿੱਚ ਨੇ। ਔਰ ਐਜ਼ਰਾ ਪਾਉਂਡ, ਅਮੈਰੀਕਨ ਪੋਇਟ। ਹਾਂਜੀ, ਇਹ 4 ਦੀ ਪ੍ਰੇਜ਼ ਕੀਤੀ ਗਈ ਆ, ਕਿ G.M. ਹੌਕਿੰਸ, W.A. ਯੀਟਸ, T.S. ਈਲੀਅਟ, ਐਜ਼ਰਾ ਪਾਉਂਡ। ਇਨ ਦਿਸ ਅਟੈਕ ਔਨ ਲੇਟ ਇੰਗਲਿਸ਼ ਵਿਕਟੋਰੀਅਨ ਪੋਇਟਰੀ। ਹਾਂਜੀ, ਇਹ ਵੀ ਰਿਮਾਈਂਡ ਕਰਨਾ ਬਹੁਤ ਜ਼ਰੂਰੀ ਹੈ ਕਿ ਰੋਮੈਂਟਿਕ ਦੀ ਲੇਟ ਔਰ ਲੇਟ ਇੰਗਲਿਸ਼ ਵਿਕਟੋਰੀਅਨ ਪੋਇਟਰੀ ਦੇ ਉੱਪਰ ਇਹਨਾਂ ਨੇ ਕੀ ਕੀਤਾ, ਅਟੈਕ ਕੀਤਾ ਗਿਆ। ਨੈਕਸਟ ਵਰਕ ਬਹੁਤ ਇੰਪੋਰਟੈਂਟ ਨੇ ਦੋਨੇ ਵਰਕ, ਇਹਨਾਂ ਦੀ ਦੋਨਾਂ ਦੀ ਪਬਲਿਸ਼ਿੰਗ ਡੇਟ ਮੋਸਟ ਇੰਪੋਰਟੈਂਟ ਹੈ। ਨੈਕਸਟ ਵਰਕ ਹੈ ਦ ਗ੍ਰੇਟ ਟ੍ਰੈਡੀਸ਼ਨ, ਪਬਲਿਸ਼ਡ ਇਨ 1948, 1948 ਦੇ ਵਿੱਚ ਪਬਲਿਸ਼ਡ ਹੋਇਆ। ਇਨ ਦਿਸ ਅ ਕ੍ਰਿਟੀਕਲ ਬੁੱਕ ਅਬਾਊਟ ਇੰਗਲਿਸ਼ ਫਿਕਸ਼ਨ। ਹਾਂਜੀ, ਦਿਸ ਇਜ਼ ਅ ਕ੍ਰਿਟੀਕਲ ਬੁੱਕ ਆਫ ਇੰਗਲਿਸ਼ ਫਿਕਸ਼ਨ ਦੀ ਇੱਕ ਕ੍ਰਿਟੀਕਲ ਬੁੱਕ ਹੈ ਇਹ। ਇਹਦਾ ਸਬਟਾਈਟਲ ਹੈਗਾ ਕੈਨਨ, ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਡੀਲਸ ਵਿਦ ਮੋਰੈਲਿਟੀ, ਇਹ ਮੋਰੈਲਿਟੀ ਨਾਲ ਡੀਲ ਕਰਦੇ ਆ। ਇਸ ਦੇ ਵਿੱਚ ਵੀ F.R. ਲੀਵਿਸ ਨੇ ਕੋਈ ਨੀਅਰ ਅਬਾਊਟ 5 ਜੋ ਰਾਈਟਰ ਨੇ ਉਹਨਾਂ ਦੀ ਪ੍ਰੇਜ਼ ਕੀਤੀ ਹੈਗੀ, ਉਹਨਾਂ ਦੇ ਨਾਮ ਯਾਦ ਕਰਦੇ ਹਾਂ। ਜੇਨ ਆਸਟਿਨ ਤੁਹਾਡੇ ਸਿਲੇਬਸ 'ਚ ਹੈ। ਜਾਰਜ ਈਲੀਅਟ, ਇਹ ਵੀ ਤੁਹਾਡੇ ਸਿਲੇਬਸ 'ਚ ਲੱਗੇ ਹੋਏ ਨੇ। ਹੈਨਰੀ ਜੇਮਸ, ਜੋਸਫ ਕੌਨਰਡ, ਇਹ ਵੀ ਤੁਹਾਡੇ ਸਿਲੇਬਸ ਦੇ ਵਿੱਚ ਲੱਗੇ ਹੋਏ ਨੇਗੇ। ਐਂਡ D.H. ਲਾਰੈਂਸ, ਇਹਨਾਂ ਦੇ ਨਾਮ ਵੀ ਯਾਦ ਕਰਨੇ ਬਹੁਤ ਜ਼ਰੂਰੀ ਨੇ। ਸੇਮ ਐਜ਼ ਲਾਸਟ, ਜਿਵੇਂ ਮੈਂ ਦੱਸਿਆ ਤੁਹਾਨੂੰ, ਉਵੇਂ ਕੁਐਸਚਨ ਬਣ ਕੇ ਆ ਸਕਦੇ ਨੇਗੇ, ਇੰਪੋਰਟੈਂਟ ਨੇ। ਸਟੂਡੈਂਟਸ ਰਿਮੈਂਬਰ ਵਨ ਥਿੰਗ ਕਿ ਇਹਨਾਂ ਦੇ ਰਾਈਟਰ ਦੇ ਨਾਮ ਯਾਦ ਕਰਨ ਦੇ ਵਿੱਚ ਬਹੁਤ ਪ੍ਰੋਬਲਮ ਹੋਏਗੀ ਕਿ ਕਿਸ ਦੀ ਪ੍ਰੇਜ਼ ਨਿਊ ਬੀਅਰਿੰਗ 'ਚ ਕੀਤੀ ਆ ਔਰ ਕਿਸ ਦੀ ਗ੍ਰੇਟ ਐਡੀਸ਼ਨ 'ਚ ਕੀਤੀ ਆ, ਤਾਂ ਤੁਸੀਂ ਟ੍ਰਿਕੀ ਵੇ ਨਾਲ ਕਰ ਸਕਦੇ ਹੋਗੇ। ਹਾਂਜੀ, ਇਸ ਤੋਂ ਇਲਾਵਾ ਮੈਨੇ ਜੋਸਫ ਕੌਨਰਡ ਔਰ D.H. ਲਾਰੈਂਸ ਦੀਆਂ ਜੋ ਵੀਡੀਓਜ਼ ਨੇ ਆਲਰੇਡੀ ਅਪਲੋਡ ਕੀਤੀਆਂ ਹੋਈਆਂ, ਤਾਂ ਤੁਸੀਂ ਪਲੇਲਿਸਟ ਦੇ ਵਿੱਚ ਜਾ ਕੇ ਵੀਡੀਓਜ਼ ਦੇਖ ਸਕਦੇ ਹੋ। ਇਸ ਤੋਂ ਬਿਨਾਂ ਹੋਰ ਬਹੁਤ ਰਾਈਟਰ ਨੇ, ਵਿਲੀਅਮ ਵਰਡਸਵਰਥ, ਸ਼ੇਕਸਪੀਅਰ, D.H. ਲਾਰੈਂਸ, ਜੇਮਸ ਜੋਇਸ, ਜੋਸਫ ਕੌਨਰਡ, I.A.Richards, ਮੈਨੀ ਮੋਰ ਰਾਈਟਰ ਜਿਨ੍ਹਾਂ ਦੀ ਮੈਂ ਵੀਡੀਓ ਅਪਲੋਡ ਕਰ ਚੁੱਕੀ ਹਾਂ। ਤਾਂ ਤੁਸੀਂ ਜ਼ਰੂਰ ਪਲੇਲਿਸਟ 'ਚ ਜਾ ਕੇ ਚੈੱਕ ਕਰੋ, ਕਿਉਂਕਿ ਇਹ ਕਾफ़ੀ ਜ਼ਿਆਦਾ ਹੈਲਪਫੁਲ ਹੋਣਗੀਆਂ ਤੁਹਾਡਾ ਐਗਜ਼ਾਮ ਕਰੈਕ ਕਰਨ ਦੇ ਵਿੱਚ। ਇਹ ਫ੍ਰੀ ਆਫ ਕੋਸਟ ਵੀਡੀਓ ਨੇ, ਕੋਈ ਪੇ ਨਹੀਂ ਲਿਆ, ਕੋਈ ਵੀ ਫੀਸ ਨਹੀਂ ਲਈ ਜਾਂਦੀ, ਤਾਂ ਤੁਸੀਂ ਇਸ ਨੂੰ ਜ਼ਰੂਰ ਦੇਖੋ ਅਤੇ ਆਪਣੀ ਜੋਬ ਜ਼ਰੂਰ ਲਓ। ਹਾਂਜੀ, ਨੈਕਸਟ ਵਰਕ ਹੈ ਰੀਵੈਲੂਏਸ਼ਨ, ਸਬ ਟਾਈਟਲ ਕੋਲਨ ਲਿਖ ਕੇ ਲਿਖਿਆ ਹੋਇਆ, ਇਟ ਮੀਨਸ ਇਹ ਸਬ ਟਾਈਟਲ ਹੈ ਟ੍ਰੈਡੀਸ਼ਨ ਐਂਡ ਡਿਵੈਲਪਮੈਂਟ ਇਨ ਇੰਗਲਿਸ਼ ਪੋਇਟਰੀ। ਪੂਰਾ ਨਾਮ ਯਾਦ ਕਰ ਲਿਓ ਜੀ ਇਹਦਾ। ਪਬਲਿਸ਼ਡ ਇਨ 1936, ਸਟੱਡੀ ਆਫ ਇੰਗਲਿਸ਼ ਪੋਇਟਰੀ ਫਰੋਮ 17th ਸੈਂਚੁਰੀ ਟੂ ਪ੍ਰੈਜੈਂਟ ਏਜ। ਹਾਂਜੀ, ਇਸ ਦੇ ਵਿੱਚ ਸਟੱਡੀ ਕੀਤੀ ਗਈ ਹੈ ਇੰਗਲਿਸ਼ ਪੋਇਟਰੀ ਦੀ 17th ਸੈਂਚੁਰੀ ਤੋਂ ਲੈ ਕੇ ਪ੍ਰੈਜੈਂਟ ਏਜ ਤੱਕ ਦੀ।
क्रिटिकल ओपीनियन है ਇਹਦੇ ਵਿੱਚ पोस्ट शेक्सपीयन पोइट्री ਦੇ ਉੱਤੇ क्रिटिकल ओपीनियन ਦਿੱਤਾ ਗਿਆ ਗਾ। ਨੈਕਸਟ ਹੈ ਮੈਗਜ਼ੀਨ, ਮੋਸਟ ਇੰਪੋਰਟੈਂਟ ਮੈਗਜ਼ੀਨ ਸਕਰੂਟਨੀ, ਜਿਸ ਨੂੰ ਜਰਨਲ ਵੀ ਕਿਹਾ ਜਾ ਸਕਦਾ। ਇਹ ਤਾਂ ਤੁਸੀਂ ਜ਼ਰੂਰ ਯਾਦ ਰੱਖੋ, ਕਿਉਂਕਿ ਜਦੋਂ ਤੁਹਾਡੀ ਸਿਲੈਕਸ਼ਨ ਹੋ ਜੂਗੀ ਪੇਪਰ ਦੇ ਵਿੱਚ ਤਾਂ ਤੁਹਾਡੀ ਸਕਰੂਟਨੀ ਜ਼ਰੂਰ ਹੋਵੇਗੀ। ਤਾਂ ਤੁਸੀਂ ਜ਼ਰੂਰ ਯਾਦ ਰੱਖੋ ਕਿ ਤੁਹਾਡੀ ਸਕਰੂਟਨੀ ਆ ਜੋ ਉਹ ਜਿਹੜਾ ਵਰਕ ਹੈ, ਜਾਂ ਟ੍ਰਿਕ ਬਣਾ ਲਓ ਇੱਕ ਤੁਸੀਂ कि ਸਕਰੂਟਨੀ किस ने स्टार्ट करवाई सी एफ आर लीविस ने। जस्ट ट्रिक है, याद रह जाएगा और ਤੁਹਾਨੂੰ ईजीली लर्न रहेगा और एक ट्रिक बन गई और पेपर ਦੇ ਵਿੱਚ आ सकता है। वर्क विद एलसी नाइट, ये वर्क है जो एफ आर लीविस ने एलसी नाइट ਦੇ ਨਾਲ ਕੋਲੈਬੋਰੇਸ਼ਨ ਕੀਤੀ, ਉਸ ਨਾਲ ਕੰਮ ਕੀਤਾ। ਇਹ ਪੀਰੀਓਡਿਕਲ ਹੈ, ਕੁਆਟਰਲੀ 3 ਮੰਥਸ, ਇਹ ਵੀ ਪੁੱਛ ਸਕਦੇ ਨੇ, ਇੰਪੋਰਟੈਂਟ ਹੈ। ਇਹ ਸਟਾਰਟ ਹੋਇਆ 1932 ਤੋਂ ਲੈ ਕੇ 1953 ਤੱਕ, 1932 ਤੋਂ ਲੈ ਕੇ 1953 ਤੱਕ। ਹਾਂਜੀ, ਫੁੱਲ ਨੇਮ ਹੈਗਾ ਇਸ ਦਾ ਸਕਰੂਟਨੀ ਆ ਕੁਆਟਰਲੀ ਰਿਵਿਊ, ਇੱਕ ਜਰਨਲ ਆ, ਮੋਸਟ ਇੰਪੋਰਟੈਂਟ ਹੈ। ਨੈਕਸਟ ਵਰਕ 'ਤੇ ਚੱਲਦੇ ਹਾਂ ਆਪਾਂ। D.H. ਲਾਰੈਂਸ ਆ ਨੋਵਲਿਸਟ ਪਬਲਿਸ਼ਡ ਇਨ 1955। D.H. ਲਾਰੈਂਸ ਆ ਨੋਵਲਿਸਟ ਪਬਲਿਸ਼ ਕੀਤਾ 1955 ਦੇ ਉੱਤੇ। ਹਾਂਜੀ, ਅਗਰ ਤੁਸੀਂ D.H. ਲਾਰੈਂਸ ਦੀ ਵੀਡੀਓ ਦੇਖੀ ਆ ਤਾਂ ਉੱਥੇ ਮੈਂ ਜ਼ਰੂਰ ਮੈਂਸ਼ਨ ਕੀਤਾ ਸੀਗਾ ਕਿ ਜੋ ਐਫ ਆਰ ਲੀਵਿਸ ਹੈ ਔਰ I.A.Richards ਨੇ, ਇਹਨਾਂ ਨੇ ਦੋਨਾਂ ਨੇ ਮਿਲ ਕੇ D.H. ਲਾਰੈਂਸ ਨੂੰ ਡਿਫੈਂਡ ਕੀਤਾ ਸੀਗਾ, ਬਚਾਇਆ ਸੀਗਾ। ਕਾਹਦੇ ਤੋਂ? ਕਿਉਂਕਿ ਇਸ ਦੇ ਜੋ ਵਰਕ ਸੀ D.H. ਲਾਰੈਂਸ ਦੇ ਕਾਫੀ ਬੈਨ ਕੀਤੇ ਗਏ ਸੀ, ਕਿਉਂਕਿ ਇਹ ਇੱਕ ਕਹਿ ਸਕਦੇ ਸੀ ਕਿ ਇਹ ਇੱਕ ਪੋਰਨ ਰਾਈਟਰ ਸੀਗਾ, ਤਾਂ ਕਰਕੇ ਇਸ ਨੂੰ ਇਹਨਾਂ ਨੇ ਬਚਾਇਆ ਸੀ। ਐਫ ਆਰ ਲੀਵਿਸ ਨੇ D.H. ਲਾਰੈਂਸ ਦੇ ਉੱਪਰ ਵੀ ਵਰਕ ਲਿਖੇ ਗਏ ਨੇ, ਉਹੀ ਵਰਕ ਹੈ, ਇਹ ਇੰਪੋਰਟੈਂਟ ਵਰਕ ਹੈਗਾ। ਤਾਂ ਵੀਡੀਓ ਦੇਖ ਲੈਣਾ, ਉੱਥੇ ਪੂਰੀ ਡਿਟੇਲ ਦੇ ਵਿੱਚ ਮੈਂ ਸਮਝਾਇਆ ਹੋਇਆ ਹੈਗਾ। ਹਾਂਜੀ, ਅਗਰ ਤੁਸੀਂ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋਗੇ ਤਾਂ ਤੁਸੀਂ ਪਲੇਲਿਸਟ ਦੇ ਵਿੱਚ ਜਾਓ। ਪਲੇਲਿਸਟ ਦੇ ਵਿੱਚ MCQ ਦੇ ਬਹੁਤ ਸਾਰੀਆਂ ਵੀਡੀਓਜ਼ ਨੇਗੀਆਂ, ਏਜ ਦੇ ਰਿਲੇਟਡ ਨੇਗੇ, ਸਬਟਾਈਟਲਸ ਦੀਆਂ ਨੇਗੀਆਂ, ਇੰਪੋਰਟੈਂਟ ਪਬਲਿਸ਼ਿੰਗ ਈਅਰਸ ਦੀਆਂ ਨੇਗੀਆਂ, ਇੰਪੋਰਟੈਂਟ ਵਰਕਸ ਦੇ ਨੇਮ ਨੇਗੇ, ਬਾਕੀ ਰਾਈਟਰ ਦੀ ਪੂਰੀ ਡਿਟੇਲ ਹੈਗੀ। ਤਾਂ ਜ਼ਰੂਰ ਜਾ ਕੇ ਦੇਖੋ ਔਰ ਆਪਣੇ ਫਰੈਂਡਸ ਨਾਲ ਵੀ ਜ਼ਰੂਰ ਸ਼ੇਅਰ ਕਰੋ। ਨੈਕਸਟ ਵਰਕ ਆ ਗਿਆ ਥਾਟ, ਵਰਡਸ ਐਂਡ ਕ੍ਰੀਏਟੀਵਿਟੀ, ਕੋਲਨ ਆਰਟ ਐਂਡ ਥਾਟ ਆਫ ਲਾਰੈਂਸ। ਇਹ ਵੀ ਲਾਰੈਂਸ ਦੇ ਉੱਪਰ ਹੈ, ਇਸ ਨੂੰ ਵੀ ਪੂਰਾ ਟਾਈਟਲ ਯਾਦ ਕਰ ਲਓ। ਇਹ ਇੱਕ ਕ੍ਰਿਟੀਕਲ ਬੁੱਕ ਹੈ। ਹਾਂਜੀ, ਇਹ ਰਾਈਟਰ ਇੱਥੇ ਤੱਕ ਹੀ ਸੀ। ਇਸ ਦਾ ਮੈਂ ਜਸਟ ਤੁਸੀਂ ਸੋਚਿਓ ਨਾ ਕਿ ਕਾਫੀ ਛੋਟਾ ਹੈ, ਇਹ ਐਗਜ਼ਾਮ ਪੁਆਇੰਟ ਆਫ ਵਿਊ ਤੋਂ ਇੰਨਾ ਹੀ ਇੰਪੋਰਟੈਂਟ ਹੈਗਾ ਜਿੰਨੀ ਇਸ ਦੀ ਡਿਟੇਲ ਹੈ, ਇਸ ਤੋਂ ਜ਼ਿਆਦਾ ਨਹੀਂ ਆਏਗੀ। ਮੋਲਡ ਕਰਕੇ ਜ਼ਰੂਰ ਆ ਸਕਦਾ, ਬਸ ਇਹਦੇ ਬਾਹਰ ਨਹੀਂ ਆਉਂਦੀ। ਇਹ ਵੀ ਇਹਦੀ ਇੱਕ ਕ੍ਰਿਟੀਕਲ ਬੁੱਕ ਹੈਗੀ। Students, if you like and understand my video, then don't forget to subscribe my YouTube channel Preparation with RJ. Also share, like and comment. Students, ਸਿਰਫ ਇੱਕ ਲਾਈਕ ਤੇ ਕਮੈਂਟ ਕਰਨਾ ਹੁੰਦਾ ਗਾ, ਤਾਂ ਤੁਸੀਂ ਜ਼ਰੂਰ ਕਰਿਆ ਕਰੋ, ਜਿਸ ਨਾਲ ਮੈਨੂੰ ਮੋਟੀਵੇਸ਼ਨ ਮਿਲਦੀ ਆ ਹੋਰ ਵੀਡੀਓਜ਼ ਬਣਾਉਣ ਲਈ। ਤਾਂ ਪਲੀਜ਼ ਮੋਟੀਵੇਟ ਕਰਦੇ ਰਹੋ, ਤੇ ਮੈਂ ਤੁਹਾਡੇ ਲਈ ਹੋਰ ਵੀਡੀਓ ਜ਼ਰੂਰ ਲੈ ਕੇ ਆਵਾਂਗੀ।